Ajibi bekho kar vich koi anshami ghatna hove jaan sukhami ghatna hove bache sawal kar rahe the mindi hoya kitab aya dadi se bole apne sipahi kidhar gaye darya pe humko chhod ke wo rani kidhar gaye tadpa ke haaye surat bahi kidhar gaye अब्बा बचा के लश्कर शाही किधर गए भाई भी हमको भूल गए शोके जंग में अपना ख्याल तक नहीं जोके दुख में दादी कहते मां पिता नसरी नहीं आते उन्होंने फौज नसरी नहीं आती भाई भी मैदाने जंग में एडे रुझ गए साडा चेता ही भुला गया वो भी नजरी नहीं आते कितने गए मां सुन के दिलासा दिंदी है फिर वचन करते ने रन जीत जीत दे तशरीफ लाएंगे अब्बा के साथ जिस घड़ी जुजार आएंगे करके गिला हर एक से हम रूठ जाएंगे माता कभी पिता कभी भाई बनाएंगे हम गले लगा के वो कहेंगे बार बार मार जाओ लेकिन हम नहीं मानेंगे जीन हार जिंद के आओगे बाबा जीत सिंह जुजार सिंह माता पिता सानू आके गले ना लगाओगे बनाओगे असी मनना ही नहीं है दूसरा भाई कहता है कदे भी नहीं मनना कहते हाँ मना के जे इकरार करेंगे जे इकरार कर लिया ते मन जावांगे तो पूछते ने कि इकरार करवाना है अल्लाह यार खाने हिंदी फारसी उर्दू का शायर है शहीदाने वफा विच लिखता है इकरार लेंगे सबसे भुलाना ना फिर कभी बारे दिव्य विषय के सताना ना फिर कभी हमको अकेले छोड़ के जाना ना फिर कभी कह देते हैं यूं हमको रुलाना ना फिर कभी वादा मांगे ते अगे तो सानू कदे तुसी छड़ के नहीं जाओगे जितना कल्याण इतना दे छोटे छोटे बोल गलबे चुप कर दे दे बच्चों की गुफ्तगू जो सुनी दादी जान ने बे इख्तियार रो दिया उस वाला शान ने उच्ची शान वाली दादी जेरे वर्गी शान किसे दे भी दी नहीं है ओदिया अखा विच रंजक मात्र मोती आ गए भी कैसियां बातें होंगे पता मिलाप होना है या नहीं और हालात दे बदतर होते जा रहे तो इस प्रकार के नाल कभी भी बयान करते ने इदा वचन बलास करते हैं विछोड़े की अग विच तुरे करते ने फिर जंगल का इलाका है कटे पैरा शल्दी करते हैं भाई की कई दमें आते हैं पकड़ा दिया और काम जख्म दिया ने चलना ਉਹਨਾਂ ਕਰਕੇ ਕੋਮਲ ਚਰਨ ਦੇ ਸ਼ਹਿਰ ਸਾਰਿਆਂ ਦੇ ਜਿਹੜੇ ਖਡਾਣਿਆਂ ਕਰੇ ਤੋਂ ਫੇਰੀ ਸੀ ਲੱਗਣ ਦਿੱਤੇ ਨਾ ਅੱਜ ਕੱਟਿਆਂ ਤੇ ਚੱਲ ਰਹੇ ਫਿਰ ਬੁੱਧੀ ਮਾਤਾ ਗੁਰਦੇਵੀ ਦਾ ਸਰੀਰ ਵੀ ਹਾਣੀ ਨਹੀਂ ਹੈ ਐਸੇ ਰਸਤੇ ਦਾ ਹਾਲਾਤ ਐਸੇ ਬਣ ਗਏ ਤੁਰੇ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਨੇ ਇਹ ਵਿਛੋੜਾ ਜਿਹੜਾ ਹੈ ਨਾ ਇਹ ਜਾਣਾ ਬਣਾ ਹੁੰਦਾ ਹੈ ਤੇ ਚਲੋ ਗੁਰੂ ਪਰਿਵਾਰ ਹੈ ਜਾ ਗਿਆ ਕਹਿੰਦੇ ਕੋਈ ਮਾਸ ਮੋਚੇ ਨਾ ਤੁਹਾਡਾ ਜ਼ੰਬੂਰ ਲੱਗੇ ਛਣੀ ਲੱਗੇ ਦਰਦ ਹੁੰਦਾ ਪਰ ਉਹ ਵੀ ਸਹਿ ਲੈਂਦਾ ਹੈ ਵਿਛੋੜੇ ਦਾ ਦਰਦ ਐਸਾ ਝੱਲਣਾ ਕਠਿਨ ਹੈ ਜਿਹਦੇ ਤੁਰ ਕੋਲ ਕੋਈ ਦਰਦ ਨਹੀਂ ਜ਼ੰਬੂਰ ਦਾ ਦਰਦ ਤੇ ਸਹਿ ਲਓ ਕਿ ਵਿਛੋੜੇ ਦਾ ਸਹਿਣਾ शोहे जंबूर खवे ना वन्यन गाखड़े ये बड़ा उखा है करीम बख्श माशी दी की बिल्कुल
लिए मसी रात बेड़ी चलाने वाला कवि दुना सिंह धुरिया जो भी कवि ने गुरु गोबिंद सिंह महाराज देव लिखते ने एक सक्का हिंदू तह आदि तुर्क जोर तह जन्म बटाही कुमा दे कीमा तह कीना तिसदी जय कह बासा लीना ये वो कुमा आशी जरा सी असल में हिंदू सी करम नाम सी मुगला ने क्रीम बख्श बनाया मुसलमान कर लिया ओदी कुलीच माता जी साहबजादा नूं लै के पहुंचे सारी हालत बयान कीती ओह भी दुखिया सी ओह कहिंदा तुसीं आसन लाओ एक ब्राह्मणी सी पिंड विच रहिंदी माता लक्ष्मी ਉਹਦੇ ਕੋਲ ਗਿਆ ਭੋਜਨ ਲਿਆ ਕੇ ਸਾਹਿਬਜ਼ਾਦਿਆਂ ਨੂੰ ਮਾਤਾ ਨੂੰ ਛਕਾਇਆ ਮਾਤਾ ਜੀ ਦਾ ਪਰਿਵਾਰ ਦਾ ਆਸਣ ਕੁੰਡਲੀ ਚਲਵਾ ਕੇ ਆਲ ਪਾਲ ਪਹਿਰੇ ਦੇ ਆਏ ਰਾਤ ਲੰਘ ਗਈ ਅੱਜ ਦਾ ਸਵੇਰਾ ਹੋਇਆ ਮਾਤਾ ਲਕਸ਼ਮੀ ਪਿੰਡੋਂ ਭੋਜਨ ਤਿਆਰ ਕਰਕੇ ਗੁਰੂ ਪਰਿਵਾਰ ਨੂੰ ਛਕਾਉਂਦੀ ਹੈ ਮਾਤਾ ਜੀ ਨੇ ਖੁਸ਼ ਹੋ ਕੇ ਕੁਝ ਗਹਿਣੇ ਦਿੱਤੇ ਤੇ ਕੁਮੇ ਮਾਸ਼ਕੀ ਨੂੰ ਕੁਝ ਮਾਇਆ ਇੱਥੇ ਗੰਗੂ ਦੀ ਨਿਗਾਹ ਗਹਿਣਿਆਂ ਤੇ ਮਾਇਆ ਤੇ ਕੋਟਲੀ ਤੇ ਪੈ ਗਈ ਹੈ ਬਸ ਇੱਥੇ ਹੁਣ ਕ੍ਰਿਕਟ ਵਾਲੀ ਸ਼ੁਰੂ ਹੋ ਗਈ ਮਨ ਕ੍ਰਿਕਟ ਕਰ ਪਿਆ ਚਾਕਰ ਹੈ ਤੂੰ ਘਰਦਾ ਨਮਕ ਖਾਂਦਾ ਹੈ ਨਮਕ ਹਲਾਲ ਹੀ ਹੋਵੇਗਾ ਪਹਿਲਾਂ ਤੇ ਪਰ ਅੱਜ ਹਰਾਮ ਕਰਨ ਦੀ ਸੋਚਣ ਲੱਗਾ ਹੈ ਇੱਥੋਂ ਮਾਤਾ ਗੁਜਰੀ ਸਾਹਿਬਜ਼ਾਦਿਆਂ ਗੰਗੂ ਨੂੰ ਤੇ ਉਹ ਜੋ ਖੱਚਰ ਹੈ ਜਿਹਦੇ ਤੇ ਸਮਾਨ ਹੁੰਦਿਆ ਹੈ ਕੁਝ ਇਤਿਹਾਸ ਕਰ ਕੋਈ ਲਿਖ ਦਿੰਦੇ ਨੇ ਹੈ ਬੇੜੀ ਦੇ ਭਾ ਕੇ ਪੱਥਰੋਂ ਪਾਰ ਨਗਾ ਦਿੰਦਾ ਹੈ ਕੋਨੇ ਮਾਸ਼ੀ ਪੈਂਡਾ ਕਰਦੇ ਕਰਦੇ ਪਿੰਡ ਕਾਈ ਔਰ ਪਹੁੰਚੇ ਜਿਹੜਾ ਕਾਈ ਔਰ ਤੋਂ ਰਸਤਾ ਜਾਂਦਾ ਹੈ ਉਹ ਰੋਪੜ ਦੇ ਵਿੱਚ ਦੀ ਹੈ ਤੇ ਰੋਪੜ ਦੇ ਇਲਾਕੇ ਚ ਨਿਹੰਗ ਖਾਂ ਪਠਾਨਪੁਰਾ ਦਾ ਸੇਵ ਕਰੇਗਾ ਗੰਗੂ ਬੇਈਮਾਨ ਸੋਚਦਾ ਹੈ ਕਿ ਕਿਧਰੇ ਕਾਲੀ ਕਮਰ ਨੂੰ ਜਾਣ ਲਈ ਰੋਪੜ ਥਾਣੀ ਲੰਘੇ ਤੇ ਉਹ ਜਿਹੜਾ ਨਿਹੰਗ ਖਾਂ ਪਠਾਨ ਹੈ ਉਹ ਮਿਲ ਪਿਆ ਉਹ ਗੁਰੂ ਪਰਿਵਾਰ ਨੂੰ ਆਪਣੇ ਹੱਥ ਲੈ ਕੇ ਬਾਅਦ ਚ ਗੁਰਾਂ ਨੂੰ ਹਾਜ਼ਰ ਕਰ ਦੇਵੇਗਾ ਮੈਂ ਖਜ਼ਾਨਾ ਕਿਵੇਂ ਲੁੱਟਾਂਗਾ ਉਹ ਰਸਤਾ ਬਦਲ ਲੈਣਾ ਚਾਹੀਦਾ ਆਪਣੇ ਪਿੰਡ ਲੈ ਜਾਣਾ ਇਹਨਾਂ ਨੂੰ ਪਹਿਲਾਂ ਅੱਲਾ ਯਾਰ ਲਿਖਦੇ ਨੇ ਗੰਗੂ ਰਸੋਈਏ ਜੋ ਦੇਖਾ ਬਹਿਸ ਤੇਰਾ ਮਾਤਾ ਕੇ ਸਤਿਗੁਰੂ ਕੀ ਕੀਆ ਇਸਨੇ ਇਹ ਖਿਤਾਬ ਗਾਉਂ ਮੇਰਾ ਗਰੀਬ ਹੈ ਚਲੀਏ ਵਹਾ ਜਨਾਬ ਪਾਗੇ ਉਠਾ ਕੇ ਆਈਏ ਪੀਛੇ ਮੇਰੇ ਸ਼ਤਾਬ ਮਾਤਾ ਜੀ ਮੇਰੇ ਪਿੱਛੇ ਆਓ ਆਪਾਂ ਜੰਗਲ ਦੇ ਰਸਤੇ ਚਲੀਏ ਲਹਿਰਾ ਬੜਾ ਹੈ ਰੋਪੜ ਫੌਜਾਂ ਦਾ ਕਿਧਰੇ ਤੁਹਾਨੂੰ ਫੜਨਾ ਲੈਣਾ ਇਹਨੇ ਰਸਤਾ ਬਦਲਿਆ ਹੈ ਇਹਦੀ ਗਵਾਹੀ ਗੁਰਦਾਸ ਪਾਤਸ਼ਾਹੀ ਦਸਵੀਂ ਵਿੱਚ ਭਾਈ ਸੁੱਖਾ ਸਿੰਘ ਨੇ ਦਿੱਤਾ ਕੀ ਹੈ ਉਹ ਲਿਖਦੇ ਨੇ ਹੁਕਮ ਮਸੰਦ ਨੀਚ ਇੱਕ ਪਾਪੀ ਬਿਪ ਬੰਸ ਚੰਡਾਲ ਸੋ ਖਾਪੀ ਰੋਪਰ ਦੇ ਬੋ ਰਾਹੋ ਭੁਲਾਈ ਨਿਜ ਗੁਰ ਕੋ ਲੈ ਗਏ ਮਸਾਈ ਕਹਿੰਦਾ ਮੇਰਾ ਕੰਮ ਕਰੀਬ ਹੈ ਉੱਧਰ ਨੂੰ ਚੱਲ ਗਏ ਚੱਲ ਪਏ ਪਿੰਡ ਕਾਈ ਨੌਰ ਜਦੋਂ ਪਹੁੰਚ ਗਏ ਨਾ ਤੇ ਉੱਥੇ ਇਹਨਾਂ ਨੇ ਰਾਤ ਇੱਕ ਗੁਜ਼ਾਰੀ ਹੈ ਜਿਹੜਾ ਚੱਕ ਢੇਰਾ ਪਿੰਡ ਹੈ ਕੁਮੇ ਮਾਸ਼ੀ ਦਾ ਉੱਥੋਂ ਕਾਈ ਨੌਰ ਰੋਪੜ ਦੇ ਵਿੱਚ ਦੀ ਕੋਈ 27 ਕਿਲੋਮੀਟਰ ਹੈ ਤਲਾਬ ਦੇ ਕੰਢੇ ਰਾਤ ਸਾਰੀ ਰਾਤ ਤਿਆਰ ਕਰ ਰਿਹਾ ਕਦੋਂ ਵੀ ਕਦੋਂ ਤਾਲ ਨਹੀਂ ਪਰਦਾਰ ਹੀ ਨਾ ਗਿਆ ਅੱਖੋ ਦੀ ਰਾਤ ਲੰਘੀ ਕਹਿੰਦਾ ਮਾਤਾ ਜੀ ਹੁਣ ਮੇਰਾ ਪਿੰਡ ਨੇੜੇ ਹੀ ਰਹਿ ਗਿਆ ਉੱਥੇ ਜਾ ਕੇ ਲੰਗਰ ਛੱਡਦੇ ਹਾਂ ਆਓ ਮੇਰੇ ਨਾਲ ਨੂੰ ਤੁਰ ਪਓ ਭਾਈ ਰਤਨ ਸਿੰਘ ਪੱਗੂ ਲਿਖਦੇ ਨੇ ਲੈ ਮਾਤੋ ਨਿਜ ਗਯੋ ਗ੍ਰਾਮ ਸਹੇੜੀ ਤੇ
ਸਹੇੜੀ ਵੱਲ ਲੈ ਕੇ ਤੁਰ ਪਿਆ ਤੇ ਪਿੰਡ ਤੋਂ ਬਾਹਰ 1 ਕਿਲੋਮੀਟਰ ਦੇ ਤੱਕ ਸੀ ਉਜਾੜ ਸੀ। ਪਿੰਡ ਤੋਂ ਕੋਈ ਦੱਖਣ ਦੀ ਦਿਸ਼ਾ ਉੱਥੇ ਬਿਠਾ ਦਿੱਤਾ ਵੀ ਮੈਂ ਮਾਂ ਪਿੰਡ ਮਾਹੌਲ ਵੇਖਦਾ ਵਾਂ ਕਿਧਰੇ ਪਹਿਰਾ ਨਾ ਲੱਗਾ। ਚਲਿਆ ਗਿਆ ਕਾਫੀ ਸਮਾਂ ਹੋਇਆ ਹੀ ਨਾ ਮਾਤਾ ਜੀ ਉੱਥੇ ਕੁਲੀ ਵੇਚ ਕੇ ਬੈਠ ਗਏ। ਸਿਰਫ ਕੀਰ ਦੀ ਕੁਲੀ ਹੈ ਉਹ ਘੁੰਡਣ ਮੌਕਾ ਆ ਪੁੱਛਦਾ ਇੱਥੇ ਕਿਵੇਂ ਬੈਠੇ ਹੋ ਤੇ ਮਾਤਾ ਜੀ ਨੇ ਜਵਾਬ ਦਿੱਤਾ ਬਸ ਮੈਂ ਵੀ ਭੇਦ ਨਹੀਂ ਨਾ ਦੇਣਾ ਚਾਹੁੰਦੇ ਪਤਾ ਪਤਾ ਤੇ ਵਹਿ ਰਹੀ ਹੈ ਉੱਥੇ ਗੁਰਦੁਆਰਾ ਐਨਾ ਸ਼ਰਦਾ ਇੱਦਾਂ ਜਿੱਥੇ ਜਿੱਥੇ ਗੁਰੂਆਂ ਦੇ ਚਰਨ ਪਏ ਨੇ ਉੱਥੇ ਧਾਰਮਿਕ ਸਥਾਨ ਬਣੇ ਹੋਏ। ਫਕੀਰ ਨੂਰਾਨੀ ਚਿਹਰੇ ਵੇਖ ਕੇ ਸੋਚਦਾ ਹੈ ਬਖਸ਼ੀਆਂ ਰੂਹਾਂ ਨੇ ਇਹਨਾਂ ਨੂੰ ਆਰਾਮ ਕਰਨ ਦਿੰਦਾ ਹੈ ਮੈਂ ਇੱਧਰ ਜੰਗਲਾਂ ਵੱਲ ਫਿਰ ਪਹੁੰਚਣਾ ਹੈ। ਮਾਤਾ ਜੀ ਨੂੰ ਕਹਿੰਦਾ ਤੁਸੀਂ ਕਿੱਡੇ ਹੋ ਮੈਂ ਫਕੀਰ ਹਾਂ ਮੇਰਾ ਕਰਮ ਹੈ ਮੰਡਵਾਉਂਦੇ ਮੈਂ ਸਾਡਾ ਕਿਹੜਾ ਕਹਿੰਦਾ ਕੋਈ ਟਿਕਾਣਾ ਹੁੰਦਾ ਸ਼ਾਇਰ ਕਹਿੰਦਾ ਹੈ ਕਾਸ਼ਦਾ ਅਮ ਫਕੀਰ ਲੋਕੋਂ ਕਾ ਇੱਕ ਟਿਕਾਣਾ ਨਹੀਂ ਫਿਰ ਤੁਸੇ ਕਹੇ ਫਕੀਰ ਦੀ ਕੋਈ ਬੋਲੀ ਨਹੀਂ ਤੇ ਹੈ ਵੀ ਤੇ ਪਕੜ ਕੋਈ ਨਹੀਂ ਅਜੇ ਇੱਕ ਕਦਮ ਤੁਰ ਪਿਆ ਥੋੜ੍ਹਾ ਜਿਹਾ ਤੇਰਾ ਜਿਹਾ ਲੱਗਾ ਤੇ ਗੰਗੂ ਪਿੰਡੋਂ ਆ ਗਿਆ। ਮਾਤਾ ਜੀ ਨੂੰ ਬੇਨਤੀ ਕੀਤੀ ਕਹਿੰਦਾ ਚਲੋ ਨਗਰ ਸੀ ਲੈ ਗਿਆ ਜਾ ਕੇ ਗੁਰੂ ਪਰਿਵਾਰ ਨੂੰ ਆਪਣੇ ਪਰਿਵਾਰ ਨਾਲ ਬੁਲਾਇਆ ਬੇਈਮਾਨ ਮਾਤਾ ਸੋਧੀ ਹੁੰਦੇ ਦਾ ਮਾਂ ਖਾਣੇ ਵਿੱਚ ਜ਼ਹਿਰ ਪਾ ਕੇ ਖਵਾ ਦੇ ਸਾਹਿਬਜ਼ਾਦਿਆਂ ਨੂੰ ਮਾਤਾ ਗੁਜਰੀ ਨੂੰ ਇਹਨਾਂ ਕੋਲ ਕੋਈ ਸੋਹਣਾ ਹੈ ਕਹਿਣੇ ਦੀ ਮਾਇਆ ਹੈ ਸਾਰੀ ਉਮਰ ਕਿਰਤ ਕਰਨ ਦੀ ਲੋੜ ਨਹੀਂ ਪੈਣੀ ਸੌਖਾ ਜੀਵਨ ਬਣ ਜਾਵੇਗਾ। ਹੁਣ ਉੱਥੇ ਮਾਤਾ ਖੁਦਾ ਪ੍ਰਸਤਾਵ ਹੁੰਦਾ ਹੈ ਸੋਭੀ ਉਹ ਕਹਿੰਦੀ ਮੈਂ ਪਾਪ ਨਹੀਂ ਕਰਨਾ ਕੋਈ ਰਾਤ ਨੂੰ ਜਦੋਂ ਗੁਰੂ ਪਰਿਵਾਰ ਵਿਸ਼ਰਾਮ ਵਿੱਚ ਸਨ ਅੱਗ ਬਚਾ ਕੇ ਮਾਇਆ ਉਠਾਉਂਦਾ ਹੈ ਖਜ਼ਾਨਾ ਚੁੱਕਦਾ ਹੈ ਤੋ ਇਹ ਕੰਮ ਦਿੰਦਾ ਅਲਾ ਯਾਰ ਖਾਂ ਗਵਾਈ ਭਰਦੇ ਨੇ ਮਾਤਾ ਦੇ ਸਾਥ ਲਫਾਫਾ ਇੱਕ ਜ਼ੇਵਰਾਤ ਦਾ ਲੱਜਾ ਜਿਸੇ ਥਾ ਦੇਖ ਕੇ ਜੀ ਬਦ ਸਿਫਾਤ ਕਾ ਕਹਿੰਦੇ ਹੈ ਜਬ ਕੇ ਵਕਤ ਹੁਆ ਆਦੀ ਰਾਤ ਕਾ ਜੀਵੇ ਕੀਆ ਨਾ ਖੌਫ ਕੁਛ ਆਗਾ ਕੀ ਮਾਤ ਕਾ ਆਪਣੇ ਆਕਾ ਗੁਰੂ ਗੋਬਿੰਦ ਸਿੰਘ ਦੀ ਮਾਈ ਦਾ ਖਜ਼ਾਨਾ ਛੁਪਾ ਲਿਆ ਕਿਤੇ ਭੋਲਾ ਦਾ ਨਹੀਂ ਰੱਖਿਆ ਨਮਕ ਹਰਾਮ ਕਰਨ ਲੱਗਾ ਹੈ। ਅੱਲਾ ਯਾਰ ਖਾਂ ਲਿਖਦੇ ਨੇ ਮੋਹਰੋਂ ਕਾ ਬਦਰਾ ਔਰ ਉਹ ਡਿੱਬਾ ਉਡਾ ਗਿਆ ਧੋਖੇ ਸੇ ਬਰਹਮਨ ਉਹ ਖਜ਼ਾਨਾ ਚੁਰਾ ਗਿਆ ਬਦ ਸਿਫਾ ਬੰਦਾ ਉਕੜਾ ਨਾਲ ਭਰਿਆ ਬੰਦਾ ਖਜ਼ਾਨਾ ਲਗੋ ਲਿਖਦਾ ਹੈ। ਦੁਨਾ ਸਿੰਘ ਦੁਰੀਆ ਹਜ਼ੂਰੀ ਕਵੀ ਗੁਰੂ ਗੋਬਿੰਦ ਸਿੰਘ ਵੀ ਲਿਖਦੇ ਨੇ ਭਈ ਰਹਿਣ ਖੁਰਜੀ ਤਿਲ ਨੀਨੀ ਜਾ ਕਰ ਜੋਏ ਮਹਿ ਕੱਟਦੀ ਨੀ ਉਹ ਖੁਰਜੀ ਟੋਏ ਚ ਨਾ ਮਾਤਾ ਜੀ ਨੇ ਸੁਭਾ ਹੁੰਦਿਆਂ ਜਦੋਂ ਦਸ ਕੋ ਚੜਿਆ ਪੁੱਛਿਆ ਲੰਘਿਆ ਭਲਾ ਕੀਤਾ ਹੈ ਮਾਇਆ ਸਾਂਭ ਲਈ ਹੈ ਬੜੇ ਚੋਰ ਚੱਕੇ ਪੈਂਦੇ ਨੇ ਕਹਿੰਦਾ ਮਾਤਾ ਜੀ ਭੁਲੇਖਾ ਲੰਘਿਆ ਤੁਹਾਨੂੰ ਮੈਂ ਤੁਹਾਨੂੰ ਆਖਿਆ ਸੀ ਮਾਇਆ ਸਾਂਭ ਕੇ ਰੱਖਿਓ ਹਾਲਾਤ ਬੜੇ ਵਿਗੜੇ ਹੋਏ ਨੇ ਗਲੀ ਗਲੀ ਚੋਰ ਨੇ ਚੋਰ ਲੈ ਗਿਆ ਹੋਵੇਗਾ ਮੇਰੇ ਤੇ ਇਲਜ਼ਾਮ ਨਾ ਲਾਓ ਮੈਂ ਕੋਈ ਤੁਹਾਡੀ ਮਾਇਆ ਨਹੀਂ ਚੱਲੀ ਇਹਨਾਂ ਲੋਕਾਂ ਦੀ ਵਿਸ਼ੇਸ਼ ਬਾਣੀ ਚ ਇੱਕ ਪੰਕਤੀ ਆਉਂਦੀ ਹੈ ਮਹਾਰਾਜ ਕਹਿੰਦੇ ਨੇ ਲੂਣ ਖਾਏ ਕਰ ਹੈ ਫਰਾਮ ਹੋਰ ਪੇਖਤ ਨੈਣ ਵਿਦਾਰੇ ਕਈਆਂ ਦੀ ਵਾਦੀ ਹੁੰਦੀ ਹੈ ਲੂਣ ਖਾਏ ਕਰ ਹੈ ਫਰਾਮ ਹੋਰੀ ਪੇਖਤ ਨੈਣ ਵਿਦਾਰੇ ਕੁਝ ਤੇ ਲੂਣ ਹਲਾਲ ਕਰਦੇ ਨੇ ਖਾ ਕੇ ਕਈਆਂ ਦੀ ਵਾਦੀ ਹੁੰਦੀ ਹਰਾਮ ਕਰਦੇ ਹਨ ਖਾ ਕੇ ਕਿਹੜੀ ਖਾ ਥਾਲੀ ਚ ਖਾਣ ਕੀ ਉੱਥੇ ਹੀ ਛੇਕ ਕਰਨਗੇ ਉਹ ਦੁਨੀਆਂ ਦੇ ਅੰਦਰ ਗ੍ਰਿਤ ਕਰ ਜਿਹੜੇ ਨੇ
सब को महाराज कहते नीवे दर्जे के लोग गुरु का चरण उखाड़ वाला अज धराम कर रहा है। माता जी ने फिर आख्या कर गया माया की लोड़ है पूरा खुला है मैं उन्हें तेरे को वापस लेगी पर झूठ ना मार माया तो उनकी शादी है ये फिर तड़पता है। माता जी कहते हुए मैनू कोई माया का लालच नहीं है। वाहेगुरु के नाम पे कुल मालो जरबी दू खिलकत के फायदे को लुटा अपना घर भी दू गर्दन पति की बेइज्जती अपना सर भी दू खुशबू दिए आकाल को लगते जिगर भी दू खुदा को खुश करने लई कहती मैं अपने नाल भी वारा मजहब धर्म रखने लई सरदा साईं गुरु ते रोहा दरबारिया है आपा भी वार सकती ना जिन्हें खसम नहीं दुनिया को लगाया वाया रखा के की करेगी ये ते रस्ते दे खर्चे नहीं सी कोई गल नहीं तू बहुता वड्डा लोड़वंद है तेरा खला पर झूठ नहीं मानना चाहिए। हुए बंदा सोचिए बैठा सी गली गली ढके ते झूठ है गुरु बाकी बाकी दे परिवार की मदद कर वाले बोलू पीड़ना है जेड़ा पकड़वा देगा मुंह मंगया था देना सोचता माया ते हाथ लाई गई है हुण झगड़ा खड़ा करना जान बुझ के भी आने बहाने गुरु परिवार को मुगला दे हवाले करके पकड़ोरा जाते गुरु बाकी है बाकी दे परिवार को मैं पनाह दिती है दुश्मनी कमाई है मुगला दे नाल तुसीं उल्टा झूठ कहिंदे हो हुण तुहानूं असली रूप दिखावांगा तुहानूं करा के गिरफ्तार इनाम दवांगा असलीयत सवाल ते आ गई। माता जी ने रोकिया इदां ना कर गया ए मेरे फरजत गुरु गोबिंद सिंह दी मार करे साहिबजादे चल इन्हां नूं गुरुकुल पहुंचा देंगे जो इनाम आखेगा तैनूं गुरां कोलों दवा देवांगे। लोभी बंदा ना डरिया तां होया गया सजेड़ी ते चौधरी कोल जाके कहिंदा चौधरी साहिब तेरे घर गुरु परिवार है चलो खाने पकड़वा के इनाम दवाओगे। चौधरी ने कोई कहते घड़े भी ने घटती पहरेदारी करो कि माता गुजरी साहब ज्यादा न लैके ना चली जाए आप लहरे कंगू मरिंडे थाने चले जाने जदों मरिंडे थाने गए उठे जानी खां मानी खां दो रंगड़ पाजी इतिहास विच जिक्र आउंदा है जानी मानी रंगड़ रोए पाई आ मुरडे कर रखे बहाई एक साबे गयो सिरंग पढ़ाए बजीते करते मन पर जदों शिकायत कर दी जानी खां मानी खां को उन्हां फौजां लईआं माता गुजरी साहिबजादिआं नूं गिरफ्तार कीता सगेड़ी तों कोमल चरणां विच ਬੇੜੀਆਂ ਕੋਮਲ ਅਸਤ ਕਮਲ ਜਿਹੜੇ ਨੇ ਉਹ ਹੱਥ ਘੜੀਆਂ ਨਾਲ ਚੱਕਰ ਦਿੱਤੇ ਕੰਗੂ ਨੂੰ ਇਨਾਮ ਦਿੱਤਾ ਸਾਹਿਬਜ਼ਾਦਿਆਂ ਨੂੰ ਮਾਤਾ ਕਮਰੇਟੇ ਥਾਣੇ ਦਾ ਜਾਂਦਾ ਇਹ ਦਸ ਤੋਂ ਦੀ ਗੱਲ ਹੈ। ਦੋਨਾਂ ਚੋਂ ਇੱਕ ਭਾਈ ਰੁਕ ਗਿਆ ਬਰਿੰਦੇ ਤੇ ਦੂਜਾ ਰਾਤੋ ਰਾਤ ਗਿਆ ਇਸ ਤਰ੍ਹਾਂ ਜਾ ਕੇ ਨਾਜ਼ਮ ਵਜ਼ੀਰ ਖਾਨ ਨੂੰ ਕਹਿੰਦਾ ਕਿਸ ਲਈ ਕਿਲਾ ਕਰਦੇ ਹੋ ਝੁਕਾ ਕਰਦੇ ਹੋ ਕੀ ਹੋਇਆ ਗੁਰੂ ਗੋਬਿੰਦ ਸਿੰਘ 10 ਲੱਖ ਫੌਜ ਤੁਹਾਡੀ ਮਿੱਟੀ ਚ ਮਿਲਾ ਕੇ ਨਿਕਲ ਗਿਆ ਉਹਦੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਉਹਨਾਂ ਦੀ ਮਾਤਾ ਮੇਰੇ ਹੱਥ ਹੈ ਗ੍ਰਿਫਤ ਵਿੱਚ ਹੈ ਫੌਜਾਂ ਭੇਜੋ ਤੇ ਸਰਹੰਦ ਮੰਗਾ ਲਓ ਗੁਰੂ ਗੋਬਿੰਦ ਸਿੰਘ ਦਿਲਗੜੀਆਂ ਕਰਦਾ ਆਵੇਗਾ ਜਦੋਂ ਪਤਾ ਲੱਗੇਗਾ ਵੀ ਇਹਦੇ ਨਾਲ ਗ੍ਰਿਫਤ ਵਿੱਚ ਉਹਦਾ ਬੱਚਾ ਆਵੇਗਾ। ਇਹਨਾਂ ਮੂਰਖਾਂ ਨੂੰ ਇਹ ਸਮਝ ਨਹੀਂ ਹੈ ਜਿਹੜਾ ਗੁਰੂ ਗੋਬਿੰਦ ਸਿੰਘ 17 ਤੋਂ 18 ਵਰ੍ਹਿਆਂ ਦੇ ਦਰਮਿਆਨ ਉਮਰ ਵਾਲੇ ਨਾਬਾਲਗ ਲਾਲ ਬਾਬਾ ਜੀਤ ਸਿੰਘ 17 ਤੋਂ 18 ਦੇ ਦਰਮਿਆਨ ਕੁਛ ਵੀ ਨਹੀਂ 14 ਵਰ੍ਹਿਆਂ ਦੇ ਲਾਲ ਬਾਬਾ ਝਗਾਰ ਸਿੰਘ 10 ਲੱਖ ਨਵੀਂ ਤਲਵਾਰ ਤੇ ਨੱਚਣ ਤੋਰੇ ਚਮਕੌਰ ਦੀ ਗੜੀ ਨਿਰਭੋ ਹੋ ਗਏ
pe șerimia arhitonul Himeda avea care șade de socul Bogă și pe Pompădeva. Odi murdru cu grânsărne de arhitare, de hăstigie, arcă șovă, parșete la hăscomură de deva. Rabdi murd ca ună, jede de rog de soc, doc de soc smane. Jede una dăi cu-i făuta, ciuraie na soc di cu-i pușiu. E cu bună singă de arăta de măsru, măcal, că cu-i din abega. Că, rapo rap să rapte, năvab, năzum, zir, khane, făcea ca din amără de. To făcea pe, e, șer zade, mata, cuvrim, iara, bol, soba, să rămână măgalea aia. Kabhi Dunna Singh Duriya likhte ne rahe ke gaye sirahan jahi hathan mat hathori dahi paag main tahe jhanjeer tarahe koi kahe bandhan karwaye jakad ke sahibzadiyan nu mata nu is bande nazam Wazir Khan ne sirahan mangwaya te aunde hi hukm kita inhan thande gurj rakho ਇਤਿਹਾਸਕਾਰਾਂ ਨੇ ਦਿੱਤੇ ਮੋਹਰ ਲਾਈ ਹੈ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਲਿਖਿਆ ਹੈ ਸਭ ਕਉ ਤਮੈ ਹਟਾਏ ਕਰ ਲੈ ਗਏ ਤਹਾਂ ਹੀ ਬੁਰਜ ਵਿਖੇ ਉਤਰੇ ਤੇਰੇ ਜਨਨੀ ਦੁਖ ਮਾਹੀ ਬੜਾ ਦੁਖਦਾਇਕ ਸ਼ਬਾ ਮਾਤਾ ਗੁਜਰੀ ਤੇ ਬੁਰਜ ਵਿੱਚ ਕਰ ਲਿਆ ਜਾਂਦਾ ਹੈ ਪ੍ਰਵਾਸ ਕਦੇ ਤੁਸੀਂ ਅੱਲਾਹ ਯਾਰ ਖਾਨ ਬੜੇ ਉਹ ਵੀ ਗਵਾਹੀ ਪੜਦਾ ਤੁਸੀਂ ਆਖੋਗੇ ਸਿੱਖਾਂ ਨੇ ਕਿਤੇ ਬਹੁਤੇ ਇਲਜ਼ਾਮਾਂ ਲਾਏ ਹੁਣ ਮੁਗਲਾਂ ਦੇ ਸ਼ਾਇਦ ਉਹ ਇੱਡੇ ਜ਼ਾਲਮ ਨਾ ਹੋਣ ਆਪਾਂ ਮੁਸਲਮਾਨ ਵੀ ਪੁੱਛਦੇ ਹਾਂ ਵੀ ਇਹ ਆਦਮ ਦੀ ਜਾਤ ਸਨ ਇਹ ਬੰਦੇ ਵੀ ਸਨ ਜਾਂ ਸ਼ੈਤਾਨ ਸਨ ਉਹ ਬਦੋ ਇੱਡੇ ਘਟੀਆ ਕਿਸਮ ਦੇ ਦਰਿੰਦੇ ਲੋਕ ਸਨ ਉਹ ਲਿਖਦਾ ਹੈ ਸਰਹੰਦ ਜਾ ਕੇ ਪਹੁੰਚੇ ਹਜ਼ਾਰ ਇਸਤਰਾ ਬਸੇ ਦੋ ਚਾਰ ਹਾਏ ਜਬ ਹੋਏ ਜਾਲਮ ਨਵਾਬ ਸੇ ਕਮ ਵਕਤ ਦੇਖਤੇ ਹੀ ਯਹ ਕੋਲਾ ਇਦਾਬ ਸੇ ਫਿਲਹਾਲ ਇਨਕੋ ਕੈਦ ਮੇ ਰੱਖੋ ਆਜ਼ਾਦ ਸੇ ਇਦਾਂ ਨੂੰ ਕੈਦ ਵਿੱਚ ਰੱਖੋ ਹੁਣ ਕੈਦ ਕਿਸੇ ਕੀਤਾ ਹੈ ਮੁਹੰਮਦ ਥਾ ਜਿਸ ਮਕਾਮ ਮੇ मुकैयद हजूर थे तो चांद एक बुर्ज में रखते जहूर थे दो चांद के माता गुजरी ठंडे बुर्ज कैद कीते उच्चा बुर्ज है पथरीली फरश है कौले कटे हुए पिलर पत्थर विच चिणाई नहीं है हवादार रखा है बुर्ज गर्मिया विच लाजम ਜਿਹੜਾ ਗਰਮੀਆਂ ਚ ਠੰਡਾ ਹੈ ਆਹ ਦਿਨ ਚੱਲਦਾ ਰੋਟੀ ਮਿਲੇ ਬਸਤਰ ਨਹੀਂ ਕੋਈ ਰਜਾਈ ਨਹੀਂ ਕੋਈ ਤਲਾਈ ਨਹੀਂ ਸਾਰੇ ਬਸਤਰ ਨਹੀਂ ਪਥਰੀਲੀ ਫਰਸ਼ ਤੇ ਉੱਤੇ ਡਿੱਗਣਾ ਪੈਂਦਾ ਹੈ ਛੱਕੜ ਸਟੋਨ ਕੁਝ ਦਿੱਤਾ ਨਹੀਂ ਜਾਂਦਾ ਭੁੱਖੇ ਭੁੱਖੇ ਗੁਰੂ ਪਰਿਵਾਰ ਨੂੰ ਰਹਿਣਾ ਪਿਆ ਚਾਪੀ ਸਫਾਈ ਬੈਠੇ ਜਾਓ ਜਾ ਕੇ ਸ਼ਹਿਰ ਖਾ ਲਿਆ ਲੈ ਆਓ ਅੱਜ ਪਹਿਲੀ ਪੇਸ਼ੀ ਹੋਵੇਗੀ ਮਾਤਾ ਗੁਜਰੀ ਨੂੰ ਜਾ ਕੇ ਸਫਾਈ ਮਿਲਦੇ ਮਾਤਾ ਜੀ ਬੱਚਿਆਂ ਨੂੰ ਦੋ ਰੋਸ਼ਾ ਦੇਣਾ ਆਹ ਕੁਛ ਕਹਿੰਦੇ ਕਚਹਿਰੀ ਹੁੰਦੀ ਹੈ ਪੇਸ਼ੀ ਹੈ ਮਾਂ ਕਹਿੰਦੀ ਪੇਸ਼ੀ ਤੇ ਚੋਰਾਂ ਦਾ ਨੁਮਾ ਨਹੀਂ ਹੁੰਦੀ ਕਹਿੰਦੇ ਨਾਬਾਲਗ ਨੇ ਮੇਰੇ ਨਾਲ ਇਹਨਾਂ ਕਿਹੜਾ ਕੋਈ ਗੁਨਾਹ ਕੀਤਾ ਹੈ ਕਹਿੰਦੇ ਮਾਤਾ ਪੁੱਤ ਦੇ ਬੱਚੇ ਇੰਤਿਆਰ ਕਰ ਮਾਤਾ ਨੇ ਸ਼ਹਿਰਜ਼ਾਦੇ ਤਿਆਰ ਕੀਤੇ ਤੁਹਾਡੀਆਂ ਰਗਾਂ ਵਿੱਚ ਆਖਣ ਲੱਗੀ ਗੁਰੂ ਅਰਜਨ ਸਾਹਿਬ ਦਾ ਹਜ਼ੂਰ ਹੈ ਔਰ ਉਹਨਾਂ ਦੇ ਬੋਲ ਦੁਨੀਆਂ ਦੇ ਪ੍ਰਗਟ ਨੇ ਪਹਿਲਾ ਮਰਨ ਕਬੂਲ ਜੀਵਨ ਕੀ ਸ਼ਟਕਾਸ਼ ਉਹ ਸਭਨਾ ਕੀ ਰੇਣ ਕਾ ਤੋਆ ਹੁਆ ਹੈ ਕਾਸ਼ ਧਰਮ
पीड़ पैर भी जावे जो तन की रह आगना मोरो एक भावना रखनी है वाहेगुरु जारी नहीं छा के भावे तन जी रहा है धरने छा के भावे टूटे टूटे हो जाइए मथे चुने माता ने तोरन लगी है साहबजादे कहते माता जी दादा की बात की सिखी सिख ने भावा गे फिक्र ना करो रोते नहीं मथा टेक के भाभी सिपाही रह के चल पे मजलस का दरबार का वड्डा दरवाजा बंद सी करेगा छोटी बारी कोई सी कुछ सिपाही अगे को पिछे क्यों घटी है भी बच्चे की वादी हमी रीस करनी सिपाही झुके लगन गए बच्चे झुक जाएंगे सारे तक से गरीब ना बैठा होगा ऐलान कर दवा के झुक गए ने तक करके इन्हें सलाम मिल जाए गठड़ी में एक चोड़ा सांभ के रखा से शायद इसके दिन
ਪਹਿਰਾ ਦਿੱਤੇ। ਸਾਹਿਬਜ਼ਾਦਿਆਂ ਪੁੱਛਿਆ, ਮਾਂ ਪੇਸ਼ੀ ਲਈ ਤੇ ਅੱਗੇ ਵੀ ਜਾਂਦੇ ਸਾਂ ਪਰ ਇੰਨੀ ਰੀਝ ਨਾਲ ਤਿਆਰ ਨਹੀਂ ਕੀਤਾ, ਅੱਜ ਕਿਉਂ ਤਿਆਰ ਕਰ ਨਹੀਂ ਆਏ? ਫਿਰ ਮਾਤਾ ਗੁਜਰੀ ਨੇ ਜਵਾਬ ਦਿੱਤਾ ਸੀ, ਅੱਜ ਤੁਸੀਂ ਮੌਤ ਨੂੰ ਵੱਲ ਚੱਲੇ ਹੋ, ਤੁਹਾਡਾ ਵਿਆਹ ਹੈ ਤੇ ਵਿਆਹ ਦੇ ਨਾਲ ਨਹੀਂ ਤਿਆਰ ਕਰੀਏ। ਮੱਥੇ ਚੁੰਮ ਕੇ ਵੱਡਿਆਂ ਦੀਆਂ ਬਾਤਾਂ ਪਾ ਦਿੱਤੀਆਂ, ਸਿਰੜ ਨਹੀਂ ਛੱਡਣਾ, ਚੋਲਾ ਭਾਵੇਂ ਛੱਡਣਾ ਪੈ ਜਾਵੇ, ਪਿਓ ਦਾਦੇ ਦੀ ਕੁਰਬਾਨੀ ਨੂੰ ਯਾਦ ਰੱਖਣਾ ਹੈ। ਕਦੇ ਸਮਾਂ ਸੀ ਅੱਠ ਕੋਲ ਚਮਕੌਰ ਦੀ ਗੜੀ 10 ਲੱਖ ਨਵੀਂ ਤਲਵਾਰ ਤੇ ਨੱਚਣ ਲਈ ਆਪ ਗੁਰੂ ਗੋਬਿੰਦ ਸਿੰਘ ਨੇ ਨਾਬਾਲਗ ਬਾਬਾ ਅਜੀਤ ਸਿੰਘ ਜਹਾਨ ਸਿੰਘ ਨੂੰ ਤੋਰਿਆ। ਅੱਜ ਦਾਦੀ ਮਾਂ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਜੋ ਨਾਬਾਲਗ ਨੇ, 9 ਤੇ 7 ਸਾਲ ਦੀ ਉਮਰ ਹੈ, ਮੱਥੇ ਚੁੱਕ ਕੇ ਸ਼ਹਾਦਤ ਲਈ ਤੋਰਦੀ ਹੈ ਤੇ ਜਾਣ ਲੱਗੇ ਆਖਣ ਲੱਗੇ, ਸਾਹਿਬਜ਼ਾਦੇ ਮਾਂ ਫਿਕਰ ਨਾ ਕਰੀ, ਖਬਰ ਚੜ੍ਹਦੀ ਕਲਾ ਦੀ ਦਾਦੇ ਵਰਗੀਆਂ ਦੇ ਝੁਕਾ ਕੇ ਨਹੀਂ ਪੇਸ਼ੀ ਹੁੰਦੀ ਹੈ, ਤੇਰਾ ਕੋਲ ਗਰਜ ਕੇ ਫਤਿਹ ਬੁਲਾਈ ਹੈ। ਕੀਰ ਦੀ ਬਾਤ ਆਜ਼ਮ ਵਜ਼ੀਰ ਖਾਂ ਕਹਿੰਦਾ ਹੈ, ਜਾਂ ਮੀਆਂ ਵਿੱਚ ਚਣੇ ਜਾਓਗੇ ਜਾਂ ਦੀਨੇ ਇਸਲਾਮ ਵਿੱਚ ਆ ਜਾਓ। ਕਹਿੰਦੇ ਨਹੀਂ, ਧਰਮ ਨਹੀਂ ਛੱਡਣਾ, ਸਗਲ ਧਰਮ ਹੈ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਅਸੀਂ ਗੱਲਾਂ ਨਹੀਂ ਪੜ੍ਹਨਾ, ਅਸੀਂ ਜਪਜੀ ਜਾਤ ਪੜ੍ਹਨ ਵਾਲੇ ਹਾਂ, ਅਕਾਲ ਨੂੰ ਧਿਆਉਣ ਵਾਲੇ ਹਾਂ। ਜ਼ਰੂਰ ਹੈ ਜੋ ਤੁਸੀਂ ਸਜ਼ਾ ਪ੍ਰਗਟ ਕੀਤੀ। ਇੱਕ ਵਾਰ ਕਹਿੰਦੇ ਬਾਬਾ ਜੋਰਾਵਰ ਸਿੰਘ ਨੇ ਬਾਬਾ ਫਤਿਹ ਸਿੰਘ ਨੂੰ ਪੁੱਛਿਆ ਵੀ ਰਹਿਣ ਲੈ ਨਵਾਂ ਛੋਟਾ ਭਾਈ ਤਿਆਰ ਹੈ, ਬ੍ਰਿਜ ਭਾਸ਼ਾ ਦੇ ਬੋਲ ਨੇ ਲਿਖਦੇ ਨੇ ਕਵੀ ਰਾਜ ਸੰਤੋਖ ਸਿੰਘ, ਕਹਿੰਦੇ 9 ਸਾਲ ਦੇ ਸਾਹਿਬਜ਼ਾਦਾ ਜੀ ਕਹਿੰਦੇ ਨੇ, ਪਹੁੰਚਿਓ ਸਮਾਂ ਹੋਵੇ ਅਸ ਚੋਵਾ, ਗੁਰੂ ਪਿਤਾਮੇ ਪਰਜੇ ਮਹੂਵਾ, ਸਾਬਤ ਰਹਿਣ ਬਾਤ ਹੈ ਕੀ ਕਹੋ ਭਰਾਤਾ ਤੁਮ ਆਪਣੇ ਜੀ। ਛੋਟੇ ਭਾਈ ਸਮਾਂ ਆ ਗਿਆ ਦਾਦੇ ਵਾਲਾ, ਹੁਣ ਜਾਂ ਦਾਦੇ ਵਾਲੀ ਕਰਨੀ ਕਰੀਏ ਜਾਂ ਜਾਣ ਵਿਚਾਰ ਦੀਨੇ ਸਲਾਮ ਜਾ ਰਹੀ ਦੱਸੋ ਤੁਹਾਨੂੰ ਚਾਹੀਦੀ ਤੇ ਤਿੰਨਾਂ ਲੋਕਾਂ ਵਿੱਚ ਜੈਕਾਰ ਹੋਵੇਗੀ। ਤਿਆਰੀ ਕਰ ਲਈ ਹੈ ਸ਼ਹਾਦਤ ਦੀ ਅਵਧੀ ਮਾਨਣ ਲਈ, ਦਰਬਾਰੀਆਂ ਦੀਆਂ ਉਂਗਲਾਂ ਮੂੰਹ ਵਿੱਚ ਪੈ ਗਈਆਂ, ਇਹ ਡਰਦੇ ਕਿਉਂ ਨਹੀਂ? ਸਿਪਾਹੀਆਂ ਨੂੰ ਨਾਜ਼ਮ ਵਜ਼ੀਰ ਖਾਂ ਕਹਿੰਦਾ, ਪਕੜੋ ਤੇ ਮਟਤਲ ਵਿੱਚ ਲੈ ਚੱਲੋ ਜਿੱਥੇ ਇਹਨਾਂ ਨੂੰ ਨੀਆਂ ਵਿੱਚ ਚਿਣਨਾ ਹੈ। ਵਾਹਵਾ ਛਾ ਲਈਆਂ ਸਾਹਿਬਜ਼ਾਦਿਆਂ ਨੇ। ਅੱਲਾ ਯਾਰ ਖਾਂ ਲਿਖਦਾ, ਸਤਿਗੁਰੂ ਕੇ ਲਾਲ ਬੋਲੇ, ਨਾ ਸ਼ੁਰਨਾ ਹਮਾਰੇ ਹਾਥ ਗੜਨੇ ਹਮ ਆਜ, ਜ਼ਿੰਦ ਚਲੇਂਗੇ ਖੁਸ਼ੀ ਕੇ ਸਾਥ। ਹੱਥ ਨਾ ਪੜੋ ਸਾਡੇ, ਜੇ ਮੌਤ ਦਾ ਡਰ ਹੋਵੇ ਤੇ ਫਿਰ ਧੁੱਪ ਕੇ ਲਿਜਾਓ ਸਾਨੂੰ ਮੰਗਲ ਵਿੱਚ, ਅਸੀਂ ਤਿਆਰ ਤਿਆਰ ਹਾਂ ਮੌਤ ਵਾਲੋਂ ਦੇ ਲਈ। ਹੱਥੋਂ ਨੇ ਹਾਥ ਡਾਲ ਕੇ ਦੋਨੋਂ ਰਹਿ ਨੌ ਨਿਹਾਲ, ਕਹਿਤੇ ਹੋਏ ਜਵਾਸੇ ਬੜੇ ਸਤ ਸ੍ਰੀ ਅਕਾਲ, ਚਿਹਰੇ ਤੇ ਜਲਾਲ ਹੈ ਗਲਵੇ ਚੋਂ ਸਤ ਸ੍ਰੀ ਅਕਾਲ ਨਿਕਲਦਾ ਹੈ। ਦੋਨੇ ਭਾਈ ਝੁੰਮਦੇ ਹੋਏ ਜਾ ਰਹੇ ਨੇ ਜਿਵੇਂ ਕਿਸੇ ਬਗੀਚੇ ਵਿੱਚ ਬਹਿ ਰਹੇ ਹੋਣ। ਮਕਤਲ ਆ ਗਈ, ਰੋ ਗਏ ਨੇ। ਨਾਜ਼ਮ ਵਜ਼ੀਰ ਖਾਂ ਦੇ ਹੁਕਮ ਵਿੱਚ ਚਿਣਾਈ ਸ਼ੁਰੂ ਹੁੰਦੀ ਹੈ। ਇਤਿਹਾਸਕਾਰ ਉੱਥੇ ਜ਼ਿਕਰ ਕਰਦੇ ਨੇ, ਕਹਿੰਦੇ ਜਦੋਂ ਚਿਣਾਈ ਸ਼ੁਰੂ ਹੋਈ ਗੋਡਿਆਂ ਤੇ ਆਈ, ਕਾਰੀਗਰ ਕਹਿੰਦੇ ਨੇ ਜਲਾਲ ਹੈ ਨਾਜ਼ਮ, ਇੱਥੋਂ ਕੰਧ ਵੀ ਕੀ ਹੋਵੇ। ਜੇ ਇਹ ਕੰਧ ਗੋਡਿਆਂ ਤੋਂ ਫਿੰਗੀ ਹੋ ਗਈ ਤੇ ਟਿਕਣੀ ਨਹੀਂ ਹੈ, ਟਿਕੀ ਨਾ ਤੇ ਗੋਡਿਆਂ ਤੋਂ ਉੱਪਰ ਕਿਵੇਂ ਜਾਵੇਗੀ, ਗਲਵੇ ਤੋਂ ਉੱਪਰ ਕਿਵੇਂ ਜਾਵੇਗੀ? ਢਿੱਡਾਂ ਝਾੜ ਕੇ ਲਾ ਦੇ ਕੇ ਵਾਰ ਸਿੱਧਾ ਹੋ ਜਾਵੇ, ਬੇਕਿਰਤ ਬੰਦਾ ਦੇਖਣ ਨੂੰ ਆਦਮ ਦੀ ਜਾਤ ਹੈ, ਮਰਦ ਜਾਪਦਾ ਹੈ ਪਸ਼ੂ ਬਿਲਕੁਲ, ਵੇਖਣ ਨੂੰ ਧਰਮੀ ਜਾਪਦਾ ਹੈ। ਪਰ ਮੈਨੂੰ ਨਹੀਂ ਲੱਗਦਾ ਕੁਰਾਨ ਇਹਨਾਂ ਦੇ ਜ਼ਾਲਮ ਬੰਦੇ ਪੈਦਾ ਕਰਦੀ ਹੋਵੇ। ਅੱਤ ਦਰਜੇ ਦਾ ਬਰਹਮਨ ਬੰਦਾ, ਖੁਦਾ ਨੂੰ ਭੁੱਲਿਆ ਹੋਇਆ ਬੰਦਾ, ਕਹਿੰਦਾ ਗੱਲ ਸੁਣੋ ਕਾਰੀਗਰ, ਖਜ਼ਾਨੇ ਦੀ ਇੱਟ ਖਰਾਬ ਨਹੀਂ ਕਰਨੀ, ਇਹਨਾਂ ਦੇ ਗੋਡੇ ਉਗਾ ਦਿਓ ਕਾਨੀਆਂ ਮਾਰ ਕੇ, ਮਾਰ ਮਾਰ ਕੇ ਦੇਸੀਆਂ ਕਾਨੀਆਂ ਕਹਿੰਦੇ ਗੋਡੇ ਭਰ ਦਿੱਤੇ ਗਏ।
एटर नहीं बनी गए, पता नहीं किस मिट्टी के बने ने। अल्लाह आखा कहता दर्द नहीं होता इन्हों के गलवे चो सी नहीं निकली। पता की कहते हैं, हम जान दे के औरों की जाने बचा चले, सिखी की नीव हम है सरों पे उठा चले, बुरियाई का है किसा रहा में बना चले, सिंहों की सल्तनत का है पौधा लगा चले, गद्दी से बस अब कौन पाएगी, दुनिया से जालिमों का निशान तक मिटाएगी। कहते हो नाजम जिन्हें मर्जी तसीए दे ल, ਇਹ ਗਰਵਾ ਸੀ ਨਹੀਂ ਉਹਦੇ ਲੈ ਤੋਂ ਸੁਖਮਣੀ ਨਿਕਲੇਗੀ। ਤੇ ਰਹੀ ਬਾਤ ਨੀਹਾਂ ਵਿੱਚ ਨੱਬੇ ਜਾਣ ਦੀ, ਤੂੰ ਕਹਿੰਦਾ ਹੈ ਵਜੂਦ ਮਿਟ ਜਾਵੇਗਾ, ਜਦੋਂ ਨੀਂਹ ਦੀ ਪਕਿਆਈ ਕਰਨੀ ਹੋਵੇ ਤੇ ਕਾਰੀਗਰ ਨੀਹਾਂ ਦੇ ਹੇਠਾਂ ਮਜ਼ਬੂਤੀ ਕਰਨ ਲਈ ਪੱਥਰ ਪਾਉਂਦੇ ਨੇ ਡੁਗਾਈ ਕਰ ਜਾ। ਖਾਲਸਾ ਪੰਥ ਦੇ ਮਹੱਲ ਦੀਆਂ ਨੀਹਾਂ ਪੱਥਰਾਂ ਤੇ ਨਹੀਂ ਸਾਡੇ ਸਿਰਾਂ ਤੇ ਖਲੋਣਗੀਆਂ, ਔਰ ਐਸਾ ਤੇਰੇ ਸਰਹੱਦ ਦੀਆਂ ਨੀਹਾਂ ਨੂੰ ਖੋਖਲਿਆ ਕਰਦਾਂਗੇ, ਵੇਹਦਿਆ ਵੇਹਦੇ ਤੇਰੀ ਸਰਹੱਦ ਮਿੱਟੀ ਦਾ ਢੇਰ ਬਣ ਜਾਵੇ। ਨੀਹਾਂ ਵਿੱਚ ਦਾਲ ਚਿਣੇ ਗਏ ਔਰ ਇੱਕ ਖਾਲਸੇ ਨੂੰ ਬਚਨ ਕਰ ਗਏ। ਸਾਧਾਂ ਦੇ ਬਚਨ ਟਲ ਹੁੰਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੇ ਦਾਸ। ਭਗਤ ਮੁਖੇ ਤੇ ਗੋਲ ਦੇ ਸੇ ਵਚਨ ਹੁੰਦੇ, ਕਹਿੰਦੇ ਖਾਲਸੇ ਦਾ ਰਾਜ ਇਸ ਕੁਰਬਾਨੀ ਨੇ ਪ੍ਰਗਟ ਕਰਨਾ ਹੈ। ਇੱਦਾਂ ਛਾਤੀ ਤੇ ਆ ਗਈਆਂ। ਹੁਣ ਬਾਬਾ ਫਤਿਹ ਸਿੰਘ ਹੋਣਾ ਦੀ ਹਾਈਟ ਏਜ ਕਰਕੇ ਘੱਟ ਹੈ, ਬਾਬਾ ਜ਼ੋਰਾਵਰ ਸਿੰਘ ਉੱਚੇ ਨੇ, ਪਹਿਲਾਂ ਬਾਬਾ ਫਤਿਹ ਸਿੰਘ ਸ਼ਿਵ ਗਏ ਤੇ ਵੱਡੇ ਭਾਈ ਨੇ ਖਾਂ ਨੂੰ ਵੇਖਿਆ, ਕਹਿੰਦੇ ਬਾਬਾ ਫਤਿਹ ਸਿੰਘ ਜੀ ਦੇਖੋ ਤੁਸੀਂ ਮੇਰੇ ਨਾਲੋਂ ਦੁਨੀਆਂ ਬਾਅਦ ਵਿੱਚ ਵੇਖੀ ਹੈ ਤੇ ਚਲੇ ਪਹਿਲਾਂ ਚਲੇ, ਚਲੋ ਮੈਂ ਵੀ ਨਾਲ ਹੀ ਆਉਂਦਾ ਹਾਂ। ਕਹਿੰਦੇ ਠੋਡੀ ਤੇ ਮਿੱਟਾ ਨਾ ਮਿਲਿਆ ਬਾਬਾ ਜ਼ੋਰਾਵਰ ਸਿੰਘ ਦੇ, ਇਹਨੇ ਚ ਬਾਬਾ ਫਤਿਹ ਸਿੰਘ ਛਿਪ ਗਏ ਜਿਵੇਂ ਜੰਗ ਛਿਪਦਾ ਹੈ। ਬਾਬਾ ਜ਼ੋਰਾਵਰ ਸਿੰਘ ਜੀ ਕਾਇਆ ਨੂੰ ਮਿੱਟਾ ਨੇ ਢੱਕ ਲਿਆ, ਅਖੀਰ ਤੱਕ ਪੁੱਛਦਾ ਰਿਹਾ ਨਾਜ਼ਮ ਵਜ਼ੀਰ ਖਾਨ ਜੀ ਨੇ ਇਸਲਾਮ ਨੂੰ ਕਬੂਲ ਕਰ ਲਓ, ਹੁਣੇ ਦੀਆਂ ਚੁੱਕਰ ਲੈਂਦਾ। ਬੜੀ ਵੱਡੀ ਹਾਰ ਸੀ ਉਹਦੇ ਲਈ, 7 ਤੇ 9 ਸਾਲ ਦੇ ਬੱਚੇ ਠੀਕ ਨਾ ਮੰਨੇ, ਸਰੀਰ ਦੇ ਬੱਚੇ ਨੇ ਪਰ ਅੰਦਰ ਤੇ ਬਾਬਾ ਬੈਠਾ ਹੈ, ਗੁਰੂ ਨਾਨਕ ਸਾਹਿਬ ਜੀ ਦਾ ਵੀ ਜੋੜਦਾ ਹੈ, ਇਹ ਕਿੱਥੇ ਝੁਕਣਗੇ। ਅੱਲਾ ਯਾਰ ਖਾਂ ਕਹਿੰਦਾ ਠੋਡੀ ਤੱਕ ਈਂਟੇ ਚੁਣਦੀ ਗਈ, ਮੂੰਹ ਤੱਕ ਆ ਗਈ, ਬੀਨੀ ਕੋ ਠਾਪ ਦੇ ਹੀ ਕਹੋ, ਆਖੋਂ ਪੇਸ਼ ਆ ਗਈ, ਪਰ ਜਾਨ ਸੀ ਜਮੀ ਕੋ ਗਨ ਸਾ ਲਗਾ ਗਈ, ਲਖਤੇ ਜਿਵੇਂ ਗੁਰੂ ਕੇ ਉਹ ਦੋਨੋਂ ਛੁਪਾ ਗਈ, ਵੇਹਦਿਆਂ ਵੇਹਦੇ ਚੰਦ ਦੇ ਸੂਰਜ ਗੁਰੂ ਕੇ ਛਿਪ ਗਏ। ਕਹਿੰਦੇ ਉੱਥੇ ਉਚਾਲ ਆਉਂਦਾ ਹੈ ਕੋਈ ਕੁਦਰਤ ਵੱਲੋਂ, ਐਸੀ ਖੇਡ ਖੇਡੀ ਗਈ, ਨੀਹਾਂ ਡਿੱਗ ਪਈਆਂ, ਸਾਹਿਬਜ਼ਾਦਿਆਂ ਦਾ ਸਾਹ ਟੁੱਟਿਆ ਹੋਇਆ ਸੀ, ਇਹ ਹੋਸ਼ ਨੇ ਧਰਤੀ ਤੇ ਡਿੱਗੇ। ਜ਼ਾਲਮ ਸ਼ਾਸਨ ਵੇਗ ਬਾਸ਼ਨ ਵੇਗ ਨੇ ਸ਼ਾਦੀ ਤੇ ਗੋਡੇ ਟਕਾ ਲਏ, ਛੁਰੇ ਕੱਢ ਕੇ ਉਹ ਖੋ ਕੇ ਸਾਰਾ ਰੰਗ ਕੱਟਦੇ ਨੇ। ਇਸ ਤੜਪਣ ਦੇ ਨਾਲ ਵੀ ਸਾਹਿਬਜ਼ਾਦਿਆਂ ਦਾ ਕਰੂਗਾ ਸੀ ਨਹੀਂ ਆਉਂਦਾ, ਇੰਨੀ ਜ਼ਿਆਦਾ ਬੇਹੋਸ਼ੀ ਹੋਵੇ। ਤੁਹਾਨੂੰ ਪਤਾ ਹੈ ਜਦੋਂ ਐਸੀ ਦੁਖਦਾਇਕ ਘੜੀ ਹੁੰਦੀ ਹੈ ਤਾਂ ਹੋਸ਼ ਆਉਂਦਾ ਹੀ ਆਉਂਦਾ ਹੈ। ਰੈਟਨਲ ਇੰਜੈਕਸ਼ਨ ਦਿੰਦੇ ਨੇ ਡਾਕਟਰ, ਪਰ ਜੇ ਹੱਡੀ ਨੂੰ ਮਾੜਾ ਜਿਹਾ ਵੀ ਟੱਚ ਕਰ ਉਹ ਦਰਦ ਮਹਿਸੂਸ ਹੁੰਦਾ, ਮਾਸ ਹੀ ਸੌਂਦਾ ਰਿਹਾ ਨਹੀਂ ਬੜਾ ਸੌਂਦੀ ਹੈ। ਜਦੋਂ ਉਹ ਖੋ ਕੇ ਕੱਟਿਆ ਜਾ ਰਿਹਾ ਹੈ, ਲਹੂ ਦਾ ਕਤਰਾ ਕਤਰਾ ਵਹਿੰਦਾ ਗਿਆ, ਪਰ ਗਲਵੇ ਨੇ ਵਾਹਿਗੁਰੂ ਵਾਹਿਗੁਰੂ ਦੇ ਬੋਲ ਹੀ ਕੱਢੇ, ਜਿੰਨੇ ਬੋਲ ਨਿਕਲੇ ਨੇ ਸੀ ਨਹੀਂ ਕੱਢੀ। ਇਹਦਾ ਭਾਵ ਕੀ ਸਮਝਦੇ ਹੋ? ਬਾਣੀ ਮੇਨ ਕਿਲਰ ਹੈ,
ਦੁੱਖ ਗੁਰਮੁਖ ਨੂੰ ਹੀ ਆਵੇ ਕਹਿੰਦੇ ਮਨਮੁਖ ਨੂੰ ਹੀ ਮਨਮੁਖ ਟੁੱਟ ਜਾਂਦਾ ਹੈ ਤੇ ਗੁਰਮੁਖ ਨਹੀਂ ਟੁੱਟਦਾ ਇਹਨੂੰ ਗੁਰੂ ਗ੍ਰੰਥ ਸਾਹਿਬ ਨੇ ਬਿਆਨ ਕੀਤਾ ਹੈ ਦੁੱਖ ਦਰਦ ਨਾ ਹੋ ਵਿਆਪੈ ਨਾਮ ਸਿਮਰਤ ਸਾਧ ਸਿੱਖੀ ਜਿਹੜਾ ਵਾਹਿਗੁਰੂ ਨੂੰ ਧਿਆਉਂਦਾ ਹੈ ਅਬਲ ਤੇ ਦੁੱਖ ਆਉਂਦਾ ਹੀ ਨਹੀਂ ਕੱਟਿਆ ਗਿਆ ਜੇ ਆ ਵੀ ਗਿਆ ਤੇ ਦਰਦ ਨਹੀਂ ਦੇ ਸਕਦਾ ਜਦੋਂ ਡਾਕਟਰ ਓਪਰੇਟ ਕਰਦੇ ਨੇ ਜੇ ਇੰਜੈਕਸ਼ਨ ਦੇਣ ਆਪਾਂ ਵੇਖਿਆ ਦਰਦ ਨਹੀਂ ਹੁੰਦਾ ਨਾ ਦੇਣ ਤੇ ਦਰਦ ਹੁੰਦਾ ਓਪਰੇਟ ਤੇ ਹੋਣਾ ਹੀ ਹੋਣਾ ਹੈ ਦੋਨੋਂ ਤਰਫ ਹੀ ਦੁੱਖ ਆ ਜਾਂਦਾ ਹੈ ਨਾਮ ਜਪਣ ਵਾਲਿਆਂ ਨੂੰ ਜੇ ਤੋੜ ਨਹੀਂ ਸਕਿਆ ਇਹ ਝੁਕਾ ਨਹੀਂ ਸਕਿਆ ਦੁੱਖ ਤੇ ਦਰਦ ਪਾਣੀ ਨਿਵਾਰ ਦਿੰਦੀ ਹੈ ਪੇਨ ਟ੍ਰਬਲ ਐਂਡ ਫੀਅਰ ਵਿਲ ਨਾਟ ਅਫੈਕਟ ਯੂ ਜੇ ਬਾਣੀ ਹੈ ਤੇਰੇ ਕੋਲੇ ਰੋਗ ਸ਼ੋਕ ਤੇਰਾ ਕੁਝ ਨਹੀਂ ਮਿਟਾ ਸਕਦੇ ਬਾਣੀ ਕਹਿੰਦੀ ਹੈ ਸ਼ੋਕ ਦਾ ਡਰ ਹੈ ਜੇ ਖਸਮ ਸਮਾਰੈ ਡਰ ਡਰ ਪਚੇ ਮਨਮੁਖ ਵਿਚਾਰੇ ਡਰ ਉਹਨਾਂ ਨੂੰ ਜਿਹੜੇ ਮਨਮੁਖ ਹੈ ਗੁਰਮੁਖਾਂ ਨੂੰ ਕਾਹਦਾ ਡਰ ਹੈ ਸ਼ਹਾਦਤ ਦੀ ਅਵਧੀ ਸਾਹਿਬ ਜਾਂਦੇ ਮਾਨ ਗਏ ਧਰਮੀ ਲੋਕਾਂ ਦੀਆਂ ਧਾਰਾਂ ਨਿਕਲੀਆਂ ਜ਼ਾਲਮ ਹਾਕਮ ਵੀ ਮਨੋ ਦਸ਼ਾ ਕਾਇਮ ਨਾ ਰੱਖ ਸਕਿਆ ਅੰਦਰ ਤੱਕ ਹਲੂਮਿਆ ਗਿਆ ਹੈ ਕਿ ਕਿਸ ਮਿੱਟੀ ਦੇ ਬਣੇ ਸਨ ਗੁਰੂ ਗੋਬਿੰਦ ਸਿੰਘ ਦੇ ਲਾਲ ਇਹਨਾਂ ਕੀਨ ਨਹੀਂ ਮੰਨੀ ਇਹਨਾਂ ਦਰਦ ਨਹੀਂ ਮਨਾਇਆ ਇਹ ਝੁਕੇ ਨਹੀਂ ਕਿਉਂ ਸਮਝ ਲਓ ਏਡਾ ਵੱਡਾ ਪਾਪ ਕਰ ਬੈਠਾ ਨਾਜ਼ਮ ਵਜ਼ੀਰ ਖਾਂ ਨੇ ਆਪਣੀ ਕਬਰ ਆਪ ਖੋਦ ਲਈ ਹੈ ਇਹ ਜਿਹੜੇ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਨੇ ਮਾਤਾ ਗੁਜਰੀ ਹੈ ਸ਼ਹਾਦਤ ਦੀ ਅਵਧੀ ਜਿਹੜੀ ਹੈ ਇਹ ਅਮਰਾ ਪਦਵੀ ਹੈ ਇੱਕ ਸ਼ਾਇਰ ਕਹਿੰਦਾ ਜਿਸਮ ਹੈ ਜੋ ਮਿੱਟੀ ਹੋ ਜਾਏ ਕਾਰਨਾਮੇ ਨੂੰ ਅਕਸਰ ਅਮਰ ਰੱਖਦੇ ਹੈ ਜੋ ਦੂਸਰੋਂ ਕੇ ਖਾਤਰ ਖੁਦ ਕੋ ਲੁਕਾ ਦੇ ਲੋਕ ਉਸੇ ਹੀ ਤੋ ਸ਼ਹੀਦ ਕਹਿੰਦੇ ਹੈ ਸ਼ਹਾਦਤ ਦੀ ਅਵਧੀ ਬਾਣੀ ਸੂਰਿਆ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਪੁੱਛਦੇ ਨੇ ਸਿੱਖਾਂ ਨੂੰ ਅਮਰ ਹੋਣਾ ਵਡਿਆਈ ਖੱਟ ਨਹੀਂ ਹੈ ਕੀਰਤੀ ਦੇ ਬੇੜੇ ਤੇ ਬਹਿਣਾ ਕਹਿੰਦੇ ਮਹਾਰਾਜ ਕੌਣ ਵਡਿਆਈ ਨਹੀਂ ਖੱਟਣੀ ਚਾਹੁੰਦਾ ਦੱਸੋ ਦੁਨੀਆਂ ਦੇ ਸਾਰੇ ਚਾਹੁੰਦੇ ਨੇ ਵਡਿਆਈ ਹੋਵੇ ਤੇ ਜਵਾਬ ਦਿੱਤਾ ਬਾਪੂ ਨੇ ਧਨ ਜੀਓ ਦੇਹ ਕੋ ਜਗ ਮੈਂ ਮੁਕਤੇ ਹਰ ਚਿਤ ਮੈਂ ਜੁਗ ਵਿਚਾਰੈ ਦੇਹ ਅਨਿੱਤ ਅਨਿੱਤ ਹੈ ਜਸ ਨਾਵ ਚੜ੍ਹੈ ਪਵ ਸਾਗਰ ਨਾਰੈ ਜੇ ਵਡਿਆਈ ਦੇ ਬੇੜੇ ਤੇ ਬਹਿਣਾ ਹੈ ਪਵ ਸਾਗਰ ਤੋਂ ਲੰਘਣਾ ਹੈ ਤੇ ਦੀਨ ਲਈ ਮਜ਼ਹਬ ਲਈ ਧਰਮ ਲਈ ਆਪਾ ਵਾਰਨਾ ਪਵੇਗਾ ਜਿਹੜੇ ਤਨ ਕਰਕੇ ਵਾਰੇ ਗਏ ਉਹਨਾਂ ਦਾ ਨਾਮ ਦੁਨੀਆਂ ਤੇ ਅਮਰ ਹੋ ਜਾਂਦਾ ਹੈ ਅਮਰਾ ਪਦਵੀ ਦੇ ਮਾਲਕ ਬਣ ਜਾਂਦੇ ਨੇ ਅੱਲਾ ਯਾਰ ਖਾਨ ਨੇ ਨਾ ਸ਼ਹੀਦੀ ਤੇ ਇੱਕ ਗੱਲ ਕਹੀ ਸੀ ਉਹ ਕਹਿੰਦਾ ਵੇਖੋ ਇਹ ਜਿਹੜੀ ਸ਼ਹੀਦੀ ਹੈ ਨਾ ਇਹਨੇ ਖਾਲਸਾ ਰਾਜ ਦੀਆਂ ਨੀਹਾਂ ਰੱਖ ਦਿੱਤੀਆਂ ਦਾ ਆਗਾਜ਼ ਕੀਤਾ ਇਹ ਕੁਰਬਾਨੀ ਹੀ ਸੀ ਸਾਹਿਬਜ਼ਾਦਿਆਂ ਦੀ ਜਿਹਦੇ ਚੋਂ ਰੌਹ ਪੈਦਾ ਹੋਇਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਸਿੱਖ ਹੋਮਲੈਂਡ ਖੜਾ ਕਰ ਦਿੱਤਾ ਕਿੱਥੇ ਕਾਬਲ ਕੰਧਾਰ ਜਿਨ੍ਹਾਂ ਪਠਾਣਾ ਦੇ ਮੂੰਹ ਅੱਜ ਤੱਕ ਕੋਈ ਨਹੀਂ ਮੋੜ ਸਕਿਆ ਮਹਾਰਾਜਾ ਰਣਜੀਤ ਸਿੰਘ ਹਰੀ ਸਿੰਘ ਨਲਵੇ ਨੇ ਐਸੀਆਂ ਸੁੱਖਣਾ ਪੁਆਈਆਂ ਨੇ ਅੱਜ ਵੀ ਸਲਵਾਰਾਂ ਪਾਉਂਦੇ ਨੇ ਉਹਨਾਂ ਕਰਨ ਦੇ ਬੰਦੇ ਇਹ ਅਜ਼ਮਤ ਹੈ ਖਾਲਸੇ ਦੀ ਇਹ ਬਰਕਤ ਹੈ ਸਾਹਿਬਜ਼ਾਦਿਆਂ ਦੀ ਕੁਰਬਾਨੀ ਇਹਦੇ ਚੋਂ ਹੀ ਰਾਜ ਪਾਠ ਕਾਇਮ ਹੋਇਆ ਸੀ ਸਰਹੱਦ ਮਿਟ ਗਈ ਤੇ ਖਾਲਸਾ ਰਾਜ ਕਾਇਮ ਹੋ ਗਿਆ ਦਾ ਯਾਦ ਨਾ ਕਹਿੰਦਾ ਐਸਾ ਵੀਰ ਇਸ ਕੁਰਬਾਨੀ ਨੇ ਪੈਦਾ ਕੀਤਾ ਹੁਣ ਆ ਜਾਓ 14 ਪੋਹ ਦੇ ਇਤਿਹਾਸ ਤੇ ਇਹਦੇ 13 ਪੋਹ ਦਾ ਇਤਿਹਾਸ ਅੱਜ ਦਾ ਸ਼ਹਾਦਤਾਂ ਹੁਣ ਸਰੀਰ ਜਿਹੜੇ ਨੇ ਸਾਹਿਬਜ਼ਾਦਿਆਂ ਦੇ ਮਾਤਾ ਜੀ ਦੇ ਇਹ ਹੰਸਲਾ ਨਦੀ ਦੇ ਕੋਲ ਸੁੱਟ ਦਿੱਤੇ ਵੀ ਪਿਆਦਵੀ ਹੋਵੇ ਚੀਲ ਕੋ ਵੇਖਾ ਗਿਆ ਮੁਗਲਾਂ ਨੇ ਐਸਾ ਜ਼ੁਲਮ ਕੀਤਾ ਗੁਰੂ ਘਰ ਦੇ ਆਨੰਦ ਸੇਵਕ ਦੀਵਾਨ ਕੋਟਰ ਮਲ ਜੀ ਰਈਸ ਨੇ ਅਮੀਰ ਨੇ
ਕਹਿੰਦੇ ਉਹ ਸ਼ਹਿਰੋਂ ਬਾਹਰ ਸਨ ਜਦੋਂ ਆਏ ਨਾ ਪਤਾ ਲੱਗਾ ਕਿ ਸ਼ਹਿਰਜ਼ਾਦੇ ਕਿੱਥੇ ਕੈਦ ਨੇ ਜਦੋਂ ਭੱਜ ਦੌੜ ਕੀਤੀ ਦੇਰੀ ਹੋ ਗਈ ਸੀ ਕੁਰਬਾਨੀ ਹੋ ਗਈ ਸੀ ਸ਼ਹਾਦਤਾਂ ਹੋ ਗਈਆਂ ਸਨ ਰਾਜਾ ਵਜ਼ੀਰ ਖਾਨ ਨੂੰ ਜਾ ਕੇ ਆਖਿਆ ਮੈਂ ਸੰਸਕਾਰ ਕਰਨੇ ਨੇ ਗੁਰੂ ਪਰਿਵਾਰ ਦੇ ਤੁਹਾਡੇ ਵੱਲੋਂ ਡੰਕੇ ਤੇ ਚੋਟ ਕਰਕੇ ਕਿਹਾ ਗਿਆ ਹੈ ਜ਼ਮੀਨ ਨਹੀਂ ਦਿੱਤੀ ਜਾਵੇਗੀ ਇਹ ਠੀਕ ਨਹੀਂ ਹੈ ਨਾਜ਼ਮ ਵਜ਼ੀਰ ਖਾਂ ਕਹਿੰਦਾ ਜ਼ਮੀਨ ਚਾਹੀਦੀ ਹੈ ਮਾਇਆ ਵਿਛਾ ਕੇ ਲੈ ਲਓ ਟੋਡਰ ਮੱਲ ਕਹਿੰਦੇ ਠੀਕ ਨੇ ਵਿਛਾ ਦਿੰਦਾ ਬੇਮਨ ਬੰਦਾ ਸੀ ਮਨ ਬਦਲ ਗਿਆ ਵੀ ਇੱਥੇ ਛੇਤੀ ਤਿਆਰ ਹੋ ਗਏ ਨੇ ਕਹਿੰਦਾ ਨਹੀਂ ਮੋਹਰਾਂ ਵਿਛਾਉਣੀਆਂ ਪੈਣਗੀਆਂ ਸੋਨੇ ਦੀਆਂ ਦੀਵਾਨ ਟੋਡਰ ਮੱਲ ਕਹਿੰਦੇ ਵਿਛਾ ਦਿੰਦੇ ਕੂੜ ਦੀ ਜ਼ੁਬਾਨ ਕਾਹਦੀ ਕੂੜ ਦੀ ਜੜ ਕੋਈ ਨਹੀਂ ਆ ਜਿੱਥੇ ਕੱਲ ਉੱਥੇ ਕੋਈ ਸਟੈਂਡ ਨਹੀਂ ਹੁੰਦਾ ਇਹਨੇ ਫਿਰ ਕਪੜਾ ਖਾਦਾ ਕਹਿੰਦਾ ਦੀਵਾਨ ਟੋਡਰ ਮੱਲ ਬੜੀ ਭਾਵਨਾ ਰੱਖਦਾ ਹੈ ਮੋਹਰਾਂ ਵਿਛਾ ਕੇ ਨਹੀਂ ਮੋਹਰਾਂ ਕਰਕੇ ਜ਼ਮੀਨ ਖਰੀਦ ਲੈ ਮੁਸ਼ਕਤ ਕਾਲ ਕੇ ਦੀਵਾਨ ਟੋਡਰ ਮੱਲ ਨੇ ਜਿੱਥੇ ਕਿਧਰੇ ਵੀ ਪਿਆ ਸੀ ਕਿਧਰੋਂ ਮਿਲ ਗਿਆ ਜਾਂ ਉਧਾਰਾ ਲੈਣਾ ਪਿਆ ਵੇਚ ਵੱਟ ਕੇ ਮਹਿਲ ਪਾਣੀ ਸੋਨਾ ਇਕੱਠਾ ਕੀਤਾ ਮੋਹਰਾਂ ਇਕੱਠੀਆਂ ਕਰ ਲਈਆਂ ਕਹਿੰਦੇ ਇੱਕ ਜ਼ਮੀਂਦਾਰ ਸੀ ਉਹਦੇ ਕੋਲ ਜਾ ਕਰਕੇ ਜ਼ਮੀਨ ਮੰਗੀ ਹੈ ਚੌਧਰੀ ਅੱਧਾ ਉਹਦਾ ਨਾਮ ਹੈ ਇਤਿਹਾਸ ਵਿੱਚ ਉਹ ਜ਼ਮੀਨ ਦਿੰਦਾ ਹੈ ਨਾਜ਼ਮ ਵਜ਼ੀਰ ਖਾਂ ਦੇ ਹੁਕਮ ਵਿੱਚ ਇਹ ਉਹ ਜ਼ਮੀਨ ਸੀ ਜਿੱਥੇ ਸਾਹਿਬਜ਼ਾਦਿਆਂ ਦਾ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਗਿਆ ਪ੍ਰਿੰਸੀਪਲ ਸਤਵੀਰ ਸਿੰਘ ਹੋਣਾ ਪੂਰਨ ਸੱਚ ਭਰੇ ਦੇ ਵਿੱਚ ਜ਼ਿਕਰ ਕੀਤਾ ਹੈ ਉਸ ਸਮੇਂ 1,08,00,000 ਰੁਪਏ ਮੁੱਲ ਦੀਆਂ ਮੋਹਰਾਂ ਵਿਛਾ ਕੇ ਇਹ ਜ਼ਮੀਨ ਖਰੀਦੀ ਸੀ ਤੁਸੀਂ ਸਿਆਣੇ ਹੋ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਸੰਸਕਾਰ ਕਰੀਦਾ ਹੈ ਦੁਨੀਆ ਦਾ ਸਭ ਤੋਂ ਮਹਿੰਗਾ ਜ਼ਮੀਨ ਦਾ ਟੁਕੜਾ ਹੈ ਸਰਹੰਦ ਅੰਦਰ ਜਿੱਥੇ ਸਾਹਿਬਜ਼ਾਦੇ ਸੰਸਕਾਰੇ ਗਏ ਇਸੇ ਕਰਕੇ ਹੀ ਸਿੱਖ ਜਗਤ ਦੇ ਮਹਾਨ ਜੋੜ ਮੇਲਿਆਂ ਚੋਂ ਸਿਰਹੌਰ ਜੋੜ ਮੇਲਾ ਜਿਵੇਂ ਹੋਲਾ ਮਹੱਲਾ ਹੈ ਤਿਵੇਂ ਹੀ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਾਹਿਬ ਦਾ ਪ੍ਰਚਲਿਤ ਹੈ ਜਿੱਥੇ ਜਾ ਕੇ ਸਾਰਾ ਸਿੱਖ ਜਗਤ ਸਿੱਧਾ ਕਰਦਾ ਹੈ ਔਰ ਸੰਸਕਾਰ ਦੀ ਸੇਵਾ ਨਿਭਾਉਣ ਵਾਲੇ ਬਾਬਾ ਟੋਡਰ ਮੱਲ ਦੇ ਨਾਲ ਸੇਵਾ ਕਰਨ ਵਾਲੇ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਦਾ ਦੁਨੀਆਂ ਤੇ ਨਾਮਣਾ ਪ੍ਰਗਟ ਹੈ ਤੇ ਰਵੇਗਾ ਸਤਿਗੁਰ ਸੇਵਿਆ ਵੱਡੀ ਵਡਿਆਈ ਜਿਹੜਾ ਗੁਰੂਕਿਆਂ ਦੀ ਸੇਵਾ ਕਰਦਾ ਹੈ ਉਹਦਾ ਨਾਮ ਅਮਰ ਹੋ ਜਾਂਦਾ ਹੈ ਉਹਨਾਂ ਮਹਾਂਪੁਰਸ਼ਾਂ ਨੂੰ ਵੀ ਸਾਡਾ ਸਿਰ ਝੁਕਿਆ ਹੈ ਤੇ ਸਦਾ ਝੁਕਦਾ ਰਵੇਗਾ ਗੁਰੂ ਕੀ ਸੇਵਾ ਵਿੱਚ ਮਸਮ ਦੀ ਸੇਵਾ ਵਿੱਚ ਧਰਮ ਦੀ ਸੇਵਾ ਵਿੱਚ ਇਨਸਾਨੀਅਤ ਲਈ ਜਿਹੜੇ ਹਾਜ਼ਰੀਨ ਰਹੇ ਸਰੀਰ ਵਿੱਚ ਗਏ ਨਾਮ ਉਹਨਾਂ ਦਾ ਦੁਨੀਆਂ ਤੇ ਸਦਾ ਅਟਲ ਹੈ ਦਾਸ ਇੱਥੇ ਬਾਣੀ ਨੂੰ ਸੰਬੋਧਦਾ ਹੈ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬੈਠੇ ਹੋ ਚਲੋ ਉਹਨਾਂ ਵਰਗਾ ਤੇ ਕੋਈ ਨਹੀਂ ਬਣ ਸਕਦਾ ਕਿਉਂਕਿ ਉਹਨਾਂ ਦੀਆਂ ਰਗਾਂ ਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਲਹੂ ਹੈ ਹਾਂ ਕਿਤੇ ਉਹਨਾਂ ਦੇ ਜੀਵਨ ਚੋਂ ਇੱਕ ਕਿਣਕਾ ਸਾਡੀ ਝੋਲੀ ਪਵੇ ਸਾਡਾ ਜੀਵਨ ਸੁਖਲਾ ਹੋਵੇ ਗੁਰ ਕੇ ਬਾਣੀ ਵਿੱਚ ਅੰਮ੍ਰਿਤ ਹੈ ਖੰਡੇ ਦੀ ਮੌਲ ਸ਼ਬਦ ਦੇ ਗੁਰੂ ਵੱਲ ਬਣ ਇੱਕ ਬੇਨਤੀ ਕਰਾਂ ਜਿਹੜਾ ਗੁਰਦੁਆਰਾ ਮਾਤਾ ਸੁੰਦਰੀ ਦੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਦੀ ਸੇਵਾ ਕਰਵਾਉਂਦੀ ਹੈ ਉਹ ਬਾਤ ਦੁਨੀਆਂ ਵਿੱਚ ਇਹਨੂੰ ਵਿਸਾਰ ਕੇ ਬੈਠੇ ਨੇ ਲੋਕ ਇਹ ਨਹੀਂ ਸਮਝ ਹੀ ਨਹੀਂ ਹੈ ਵੀ ਮਾਤਾ ਸੁੰਦਰੀ ਜੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਮਰ ਕੱਸੇ ਦੇ ਸ਼ਸਤਰ ਦੇ ਕੇ ਆਖਿਆ ਸੀ ਜਦੋਂ ਇੱਥੇ ਮੈਨੂੰ ਯਾਦ ਕਰੋਗੇ ਤੇ ਮੇਰੇ ਦਰਸ਼ਨ ਹੋ ਜਾਇਆ ਕਰਨਗੇ ਸ਼ਸਤਰਾਂ ਚੋਂ ਇੱਥੇ ਕਦਮ ਬੋਸੀ ਕਰਵਾਇਆ ਕਰੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹਾਜ਼ਰਾ ਹਜ਼ੂਰ ਨੇ ਵੈਸੇ ਤੇ ਹਰ ਸਰੇ ਚ ਪ੍ਰਗਟ ਨੇ ਨਿਰਗੁਣ ਆਪ ਸਰਗੁਣ ਕਲਾ ਹਾਰ ਜਨਰ ਸਗਲੀ ਮੁਕਤੀ ਪਰ ਵਿਸ਼ੇਸ਼ ਕਰਕੇ ਕੁਝ ਐਸੀਆਂ ਜਗ੍ਹਾ ਹੁੰਦੀਆਂ ਨੇ ਜਿੱਥੇ ਗੁਰਾਂ ਦੇ ਚਰਚਾ ਗੁਰਾਂ ਦੀਆਂ ਨਿਸ਼ਾਨੀਆਂ ਹੋਣ ਉੱਥੋਂ ਦਾ ਪਰਾਤਮਾ ਉੱਥੋਂ ਦੀ ਨਸਬਤ ਉੱਥੋਂ ਦੀ ਵਡਿਆਈ ਹੋਰ ਵੱਧ ਜਾਂਦੀ ਹੈ ਜਿੱਥੇ ਜਾਏ ਮਨ ਹੈ ਮੇਰਾ ਸਤਿਗੁਰੂ ਸੁਖਾਨ ਸੁਹਾਵਾ ਸਿੱਖੀ ਸੋਤਨ ਪਾਲਿਆ ਲੈ ਗੁਰਮੁਖ ਲਾਵਾਂ ਉੱਥੋਂ ਮਜ਼ਾਕ ਮਿਲੀ
ਇੱਥੇ ਹਾਜ਼ਰੀਆਂ ਭਰਿਆ ਕਰੋ। ਦਾਸ ਬਾਣੀ ਨੂੰ ਸੰਕੋਚਦਾ ਹੈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਮੁੱਖ ਸੇਵਾਦਾਰ ਸਰਦਾਰ ਹਰਜੀਤ ਸਿੰਘ ਦੀ ਕਾਲਕਾ, ਮੁੱਖ ਸਕੱਤਰ ਸਰਦਾਰ ਜਗਦੀਪ ਸਿੰਘ ਦੀ ਕਲਮ, ਸਰਦਾਰ ਜਸਪ੍ਰੀਤ ਸਿੰਘ ਦੀ ਕਰਮ ਸ਼ਕਤ, ਧਰਮ ਪ੍ਰਚਾਰ ਕਮੇਟੀ ਦੇ ਜੋ ਚੇਅਰਮੈਨ ਨੇ ਪ੍ਰਚਾਰ ਪ੍ਰਸਾਰ ਕਰਵਾਉਂਦੇ ਨੇ। ਇਸੇ ਤਰ੍ਹਾਂ ਸਤਿਕਾਰਯੋਗ ਸਰਦਾਰ ਜਤਿੰਦਰਪਾਲ ਸਿੰਘ ਦੀ ਬੋਰਡ ਦੀ ਚੇਅਰਮੈਨ ਗੁਰਮਤ ਕਾਲਜ, ਸਾਰਿਆਂ ਪ੍ਰਬੰਧਕਾਂ ਦਾ ਧੰਨਵਾਦ। ਦਾਸ ਦੇ ਨਾਲ ਸਰਦਾਰ ਮਨਜੀਤ ਸਿੰਘ ਦੀ ਔਲ ਖਾਏ ਨੇ, ਪਰਿਵਾਰ ਦੇ ਮੈਂਬਰ ਨੇ, ਉਹਨਾਂ ਦਾ ਵੀ ਦਾਸ ਸਨਮਾਨ ਕਰਦਾ। ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਦੀਨ ਦੁਨੀਆਂ ਦੇ ਮਾਲਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ਹੀਦਾਂ ਸਭ ਪੁਰਸ਼ਾਂ ਨੂੰ ਸਕਦਾ, ਖਾਲਸਾ ਪ੍ਰਫੁੱਲਤ ਰਹੇ, ਫਤਿਹ ਅਰਜ਼ੀ।